A very good morning to my dear students. Now we are going to learn about the second method of national income, that is the expenditure method. Previous method which you learn is income method, in which we learn about the various incomes we earn in the domestic territory. Now today's our lecture is on the expenditure method. Now expenditure method itself shows that कि ਇਹਦੇ ਵਿੱਚ ਅਸੀਂ ਕੀ ਕੈਲਕੂਲੇਟ ਕਰਨਾ ਹੈਗਾ, ਸਮ ਆਫ ਐਕਸਪੈਂਡੀਚਰਸ ਕਰਨੇ ਆ, ਖਰਚੇ ਕਰਨੇ ਅਸੀਂ ਕੈਲਕੂਲੇਟ ਜੋ ਸਾਡੀ ਡੋਮੈਸਟਿਕ ਟੈਰੀਟਰੀ ਦੇ ਵਿੱਚ ਹੁੰਦੇ ਨੇ। ਨਾਓ ਐਕਸਪੈਂਡੀਚਰ ਮੈਥਡ ਨੂੰ ਦੇਖਿਆ ਜਾਵੇ, expenditure method refers to the sum of final expenditure on consumption and investment in the economy। ਕਿਸੇ ਕੰਟਰੀ ਦੇ ਵਿੱਚ ਜਿਹੜਾ ਅਸੀਂ ਫਾਈਨਲ ਗੁੱਡਸ ਦੇ ਉੱਪਰ ਜਿਹੜਾ ਅਸੀਂ ਖਰਚਾ ਕਰਦੇ ਹਾਂ, ਭਾਵੇਂ ਅਸੀਂ ਕੰਜ਼ੰਪਸ਼ਨ ਕਰ ਰਹੇ ਹਾਂ ਜਾਂ ਅਸੀਂ ਇਨਵੈਸਟਮੈਂਟ ਕਰ ਰਹੇ, ਜਦੋਂ ਉਹਨਾਂ ਦਾ ਅਸੀਂ ਸਮ ਟੋਟਲ ਅਸੀਂ ਕਰ ਦੇਵਾਂਗੇ ਤਾਂ ਸਾਡੇ ਕੋਲ ਐਂਟਰੀਜ਼ ਕਿਹਦੀਆਂ ਆ ਜਾਣਗੀਆਂ, ਐਕਸਪੈਂਡੀਚਰ ਮੈਥਡ ਦੀਆਂ। ਹੁਣ ਦੇਖੋ ਇਹਦਾ ਮਤਲਬ ਐਕਸਪੈਂਡੀਚਰ ਜਾਂ ਤੇ ਅਸੀਂ ਕੀ ਸਿੱਧੀ ਜੀ ਗੱਲ ਹੈ, ਐਕਸਪੈਂਡੀਚਰ ਕਿਹਦੇ ਉੱਪਰ ਹੋਏਗਾ, ਮਾਰਕੀਟ ਪ੍ਰਾਈਸ ਦੇ ਉੱਪਰ, ਕਿਉਂਕਿ ਤੁਸੀਂ ਮਾਰਕੀਟ 'ਚੋਂ ਖਰੀਦਣ ਜਾ ਰਹੇ ਹੋ ਚੀਜ਼। ਅਸੀਂ ਪੂਰਾ ਐਕਸਪੈਂਡੀਚਰ ਕੈਲਕੂਲੇਟ ਕਰਾਂਗੇ ਐਜ਼ ਵੈਲ ਐਜ਼ ਡੋਮੈਸਟਿਕ ਟੈਰੀਟਰੀ ਦਾ ਹੀ ਅਸੀਂ ਕੈਲਕੂਲੇਟ ਕਰ ਸਕਦੇ ਹਾਂ। ਇਹਦਾ ਮਤਲਬ ਕਿ ਜੇ ਐਕਸਪੈਂਡੀਚਰ ਮੈਥਡ ਦੀਆਂ ਐਂਟਰੀਜ਼ ਨੂੰ ਕਰਾਂਗੇ, ਉਹ ਇੱਕ ਪਹਿਲੀ ਗੱਲ ਗ੍ਰੋਸ 'ਚ ਹੋਏਗਾ, ਡੋਮੈਸਟਿਕ ਟੈਰੀਟਰੀ ਦੇ ਵਿਦਿਨ ਹੋਏਗਾ, ਔਰ ਐਟ ਮਾਰਕੀਟ ਪ੍ਰਾਈਸ ਹੋਏਗਾ, ਬਿਕੋਜ਼ ਇਟਸ ਐਕਸਪੈਂਡੀਚਰ, ਖਰਚਾ ਮਾਰਕੀਟ ਦੇ ਵਿੱਚ ਜਾ ਕੇ ਹੁੰਦਾ, ਮਾਰਕੀਟ ਪ੍ਰਾਈਸ ਦੇ ਉੱਪਰ ਚੀਜ਼ਾਂ ਮਿਲਦੀਆਂ। ਇਹਦਾ ਮਤਲਬ ਕੀ ਹੋਏਗਾ ਕਿ ਸੋ ਦਿਸ ਇਕੁਅਲਸ GDP MP। ਇਹਦਾ ਮਤਲਬ ਐਕਸਪੈਂਡੀਚਰ ਮੈਥਡ ਦੀਆਂ ਜਿਹੜੀਆਂ ਐਂਟਰੀਜ਼ ਹੈਗੀਆਂ ਉਹਨਾਂ ਨੂੰ ਐਡ ਔਨ ਕਰਕੇ ਸਾਡੇ ਕੋਲ ਕੀ ਬਣਦਾ ਹੈ, GDP MP ਬਣਦਾ ਹੈ, ਗ੍ਰੋਸ ਡੋਮੈਸਟਿਕ ਪ੍ਰੋਡਕਟ ਐਟ ਮਾਰਕੀਟ ਪ੍ਰਾਈਸ। ਮਾਰਕੀਟ ਪ੍ਰਾਈਸ ਕਿਉਂ, ਬਿਕੋਜ਼ ਖਰਚਾ ਹੈ, ਪੂਰਾ ਖਰਚੇ ਦੀ ਗੱਲ ਕਰਾਂਗੇ ਦੇਸ਼ ਦੇ ਵਿੱਚ, ਇਹਦਾ ਮਤਲਬ ਪੂਰਾ ਕੀ ਹੋ ਗਿਆ, ਗ੍ਰੋਸ ਕੰਟਰੀ ਦੇ ਵਿਦਿਨ ਡੋਮੈਸਟਿਕ। ਸੋ ਐਕਸਪੈਂਡੀਚਰ ਮੈਥਡ ਦੀਆਂ ਜਿੰਨੀਆਂ ਵੀ ਐਂਟਰੀਜ਼ ਹੈਗੀਆਂ ਉਹਨਾਂ ਨੂੰ ਐਡ ਕਰਕੇ ਸਾਡੇ ਕੋਲ ਕੀ ਬਣਦਾ ਹੈ, GDP MP। ਨਾਓ ਖਰਚੇ ਕੌਣ ਕਰਦਾ ਹੈ, ਕਿਸ ਤਰੀਕੇ ਦੇ ਨਾਲ ਕਰਦਾ ਹੈ, ਅਸੀਂ 4 ਸੈਕਟਰਸ ਦੀ ਗੱਲ ਕਰਾਂਗੇ। ਫਸਟ ਸੈਕਟਰ ਇਜ਼ ਦਾ ਹਾਊਸ ਹੋਲਡ ਸੈਕਟਰ। ਹਾਊਸ ਹੋਲਡ ਸੈਕਟਰ ਨੇ ਖਰਚਾ ਕਿਹਦੇ ਉੱਪਰ ਕਰਨਾ ਹੈ, ਉਹਨਾਂ ਨੇ ਕੰਜ਼ੰਪਸ਼ਨ ਐਕਸਪੈਂਡੀਚਰ ਕਰਨਾ ਔਨ ਫਾਈਨਲ ਗੁੱਡਸ ਐਂਡ ਸਰਵਿਸਿਜ਼। ਅਸੀਂ ਘਰੋਂ ਸਮਾਨ ਜਿਹੜਾ ਲੈ ਕੇ ਆਵਾਂਗੇ, ਘਰ 'ਚ ਸਮਾਨ ਲੈ ਕੇ ਆਵਾਂਗੇ, ਉਹਦੇ ਉੱਪਰ ਜਿਹੜਾ ਖਰਚਾ ਕੀਤਾ ਉਹਨੂੰ ਅਸੀਂ ਕੀ ਕਹਿੰਦੇ, ਡੈਟ ਇਜ਼ ਕੰਜ਼ੰਪਸ਼ਨ ਐਕਸਪੈਂਡੀਚਰ ਔਨ ਫਾਈਨਲ ਗੁੱਡਸ ਐਂਡ ਸਰਵਿਸਿਜ਼। ਸੈਕਿੰਡ ਸੈਕਟਰ ਦੀ ਅਸੀਂ ਗੱਲ ਕੀਤੀ, ਪ੍ਰੋਡਿਊਸਰ ਮਾਰਕੀਟ 'ਚ ਉਹੀ ਸਮਾਨ ਲੈ ਕੇ ਆਏਗਾ ਜਿਹੜਾ ਉਹਨੂੰ ਪ੍ਰੋਡਕਸ਼ਨ ਪਰਪਸ ਵਾਸਤੇ ਚਾਹੀਦਾ। ਇਹਦਾ ਮਤਲਬ ਪ੍ਰੋਡਿਊਸਰ ਜਿਹੜਾ ਖਰਚਾ ਕਰੇਗਾ ਉਹਨੂੰ ਅਸੀਂ ਕੀ ਕਵਾਂਗੇ, ਇਨਵੈਸਟਮੈਂਟ। ਹੁਣ ਇਨਵੈਸਟਮੈਂਟ ਅਸੀਂ ਕੀ ਕਿਹਾ ਸੀ, ਇਨਵੈਸਟਮੈਂਟ ਰੈਫਰਸ ਟੂ ਦ ਇਨਕਰੀਜ਼ ਇਨ ਐਗਜ਼ਿਸਟਿੰਗ ਸਟਾਕ ਆਫ ਕੈਪੀਟਲ। ਜਦੋਂ ਤੁਹਾਡਾ ਐਗਜ਼ਿਸਟਿੰਗ ਸਟਾਕ ਆਫ ਕੈਪੀਟਲ ਦੇ ਵਿੱਚ ਅਸੀਂ ਐਡ ਔਨ ਕਰ ਦਿੰਨੇ ਚੀਜ਼ਾਂ, ਉਹਨਾਂ ਨੂੰ ਅਸੀਂ ਕੀ ਕਹਿੰਦੇ, ਇਨਵੈਸਟਮੈਂਟ। ਇਹਦਾ ਮਤਲਬ ਇਨਵੈਸਟਮੈਂਟ ਦਾ ਦੂਜਾ ਨਾਮ ਹੁੰਦਾ ਹੈ ਗ੍ਰੋਸ ਡੋਮੈਸਟਿਕ ਕੈਪੀਟਲ ਫਾਰਮੇਸ਼ਨ। ਮਤਲਬ ਪ੍ਰੋਡਿਊਸਰ ਨੇ ਕੈਪੀਟਲ ਫਾਰਮ ਕੀਤਾ ਆਪਣੀ ਕੰਟਰੀ ਦੇ ਵਿੱਚ, ਇਸ ਕਰਕੇ ਇਹਦਾ ਨਾਮ ਕੀ ਹੋ ਗਿਆ, ਇਨਵੈਸਟਮੈਂਟ ਦਾ ਗ੍ਰੋਸ ਡੋਮੈਸਟਿਕ ਕੈਪੀਟਲ ਫਾਰਮੇਸ਼ਨ। ਅਸੀਂ ਇਨਵੈਸਟਮੈਂਟ ਇਹਦੇ ਵਿੱਚ ਬਹੁਤ ਘੱਟ ਐਂਟਰੀ ਯੂਜ਼ ਹੋਏਗੀ, ਇਹਦੀ ਥਾਂ ਦੇ ਉੱਪਰ ਹਮੇਸ਼ਾ ਯੂਜ਼ ਕੀ ਹੋਏਗਾ, ਗ੍ਰੋਸ ਡੋਮੈਸਟਿਕ ਕੈਪੀਟਲ ਫਾਰਮੇਸ਼ਨ ਜਾਂ ਗ੍ਰੋਸ ਕੈਪੀਟਲ ਫਾਰਮੇਸ਼ਨ। ਹੁਣ ਅਸੀਂ ਗੱਲ ਕਰਦੇ ਹਾਂ ਥਰਡ ਸੈਕਟਰ ਦੀ, ਡੈਟ ਇਜ਼ ਦਾ ਗਵਰਨਮੈਂਟ। ਗਵਰਨਮੈਂਟ ਨੇ ਵੀ ਕੰਜ਼ੰਪਸ਼ਨ ਐਕਸਪੈਂਡੀਚਰ ਅਸੀਂ ਗਵਰਨਮੈਂਟ ਦਾ ਇਹਦੇ ਵਿੱਚ ਲੈਣਾ ਹੈ, ਜਿਹੜਾ ਗਵਰਨਮੈਂਟ ਸਾਨੂੰ ਸਾਡੀਆਂ ਕੋਲੈਕਟਿਵ ਨੀਡਸ ਨੂੰ ਪੂਰੀਆਂ ਕਰਨ ਵਾਸਤੇ ਕਰਦਾ। ਮੈਮ ਕੋ ਕਿਹੋ ਜਿਹਾ ਖਰਚਾ ਹੁੰਦਾ ਹੈ, ਜਿਵੇਂ ਲਾਅ ਐਂਡ ਆਰਡਰ ਦੇ ਉੱਪਰ ਕੀਤਾ ਗਵਰਨਮੈਂਟ ਨੇ, ਪੁਲਿਸ ਦੇ ਉੱਪਰ ਜਿਹੜਾ ਖਰਚਾ ਕੀਤਾ, ਮਤਲਬ ਇਹ ਪ੍ਰੋਡਕਸ਼ਨ ਐਕਟੀਵਿਟੀ ਨਹੀਂ ਹੈ, ਇਹ ਗਵਰਨਮੈਂਟ ਨੇ ਜਿਹੜਾ ਕੰਜ਼ੰਪਸ਼ਨ ਐਕਸਪੈਂਡੀਚਰ ਕੀਤਾ ਟੂ ਸੈਟਿਸਫਾਈ ਦ ਕੋਲੈਕਟਿਵ ਨੀਡਸ ਆਫ ਦ ਪੀਪਲ, ਜਿਵੇਂ ਡਿਫੈਂਸ ਹੋ ਗਿਆ, ਪੁਲਿਸ ਦੇ ਉੱਪਰ ਹੋ ਗਿਆ, ਸਾਡੀ ਲਾਅ ਐਂਡ ਆਰਡਰ ਦੀਆਂ ਜਿਹੜੀਆਂ ਸਰਵਿਸਿਜ਼, ਐਡਮਿਨਿਸਟ੍ਰੇਟਿਵ ਸਰਵਿਸਿਜ਼ ਹੈ, ਉਹ ਵਾਲੇ ਖਰਚੇ ਦੀ ਅਸੀਂ ਗੱਲ ਕਰਦੇ ਪਏ ਹਾਂ। ਸੋ 4 ਸੈਕਟਰਸ ਵਿੱਚ ਅਸੀਂ 3 ਸੈਕਟਰਸ ਕੀਤੇ। ਹਾਊਸ ਹੋਲਡ ਸੈਕਟਰ, ਉਹਨਾਂ ਦਾ ਖਰਚਾ ਕੀ ਹੋ ਗਿਆ, ਕੰਜ਼ੰਪਸ਼ਨ ਐਕਸਪੈਂਡੀਚਰ। ਪ੍ਰੋਡਿਊਸਰ ਨੇ ਜਿਹੜਾ ਖਰਚਾ ਕੀਤਾ ਉਹ ਕੀ ਹੋ ਗਿਆ, ਗ੍ਰੋਸ ਡੋਮੈਸਟਿਕ ਕੈਪੀਟਲ ਫਾਰਮੇਸ਼ਨ। ਐਂਡ ਗਵਰਨਮੈਂਟ ਦੇ ਅਸੀਂ ਕੰਜ਼ੰਪਸ਼ਨ ਐਕਸਪੈਂਡੀਚਰ ਦੀ ਗੱਲ ਕੀਤੀ। ਹੁਣ ਆ ਗਿਆ ਲਾਸਟ ਸੈਕਟਰ, 4th ਸੈਕਟਰ ਕਿਹੜਾ ਹੁੰਦਾ, ਰੈਸਟ ਆਫ ਦਾ ਵਰਲਡ। ਹੁਣ ਰੈਸਟ ਆਫ ਦਾ ਵਰਲਡ ਦੇ ਵਿੱਚ ਅਸੀਂ 2 ਤਰੀਕੇ ਦੇ ਖਰਚੇ ਕਰਦੇ ਹਾਂ, ਜਾਂ ਤਾਂ ਅਸੀਂ ਕੀ ਕਰਦੇ ਹਾਂ, ਐਕਸਪੋਰਟਸ ਕਰਦੇ ਹਾਂ, ਜਾਂ ਅਸੀਂ ਕੀ ਕਰਦੇ ਹਾਂ, ਇੰਪੋਰਟਸ ਕਰਦੇ ਹਾਂ। ਕੋ ਮੈਮ ਐਕਸਪੋਰਟਸ ਦਾ ਕੀ ਹੋਇਆ, ਐਕਸਪੋਰਟਸ ਨੂੰ ਅਸੀਂ X ਦੇ ਨਾਲ ਡਿਨੋਟ ਕਰਦੇ ਹਾਂ ਤੇ ਇੰਪੋਰਟਸ ਨੂੰ ਅਸੀਂ M ਦੇ ਨਾਲ ਡਿਨੋਟ ਕਰਦੇ ਹਾਂ। ਐਕਸਪੋਰਟਸ ਜਦੋਂ ਅਸੀਂ ਬਾਹਰਲੀ ਕੰਟਰੀ ਦੇ ਨਾਲ ਕਰੀਦੇ ਹੈਗੇ ਨੇ, ਉਹਦੇ ਨਾਲ ਸਾਡੀ ਕੰਟਰੀ 'ਚ ਪੈਸਾ ਆਉਂਦਾ, ਤੇ ਇੰਪੋਰਟਸ ਜਦੋਂ ਅਸੀਂ ਕਰਦੇ ਹਾਂ ਸਾਡੀ ਕੰਟਰੀ 'ਚੋਂ ਪੈਸਾ ਜਾਂਦਾ। ਬਟ ਐਕਚੁਅਲੀ ਸਾਡੇ ਕੋਲ ਕਿੰਨਾ ਪੈਸਾ ਬਚਿਆ ਉਹਨੂੰ ਅਸੀਂ ਇਹਦੇ ਵਿੱਚ ਕੰਸੀਡਰ ਕਰਨਾ। ਕੋ ਮੈਮ ਨਹੀਂ ਪਤਾ ਚੱਲਿਆ, ਐਕਸਪੋਰਟਸ ਦਾ ਜਿੰਨਾ ਪੈਸਾ ਹੈ, ਲੈਟਸ ਸਪੋਜ਼ 10,000 ਆਇਆ, ਬਟ ਇੰਪੋਰਟਸ ਦਾ 5,000 ਚਲਾ ਗਿਆ, ਇਹਦਾ ਮਤਲਬ ਅਸਲ 'ਚ ਪੈਸਾ ਕਿੰਨਾ ਕੰਟਰੀ ਵਿੱਚ ਬਚਿਆ, 5,000। ਸੋ ਇਹਦੇ ਵਿੱਚ ਜਿਹੜਾ ਅਸੀਂ 4th ਸੈਕਟਰ ਦਾ ਜਿਹੜਾ ਹੈਗਾ ਉਹ ਅਸੀਂ ਕਿਹੜਾ ਲੈਂਦੇ ਹਾਂ, ਐਕਸਪੋਰਟਸ ਮਾਈਨਸ ਇੰਪੋਰਟਸ, ਐਂਡ ਐਕਸਪੋਰਟਸ ਇਜ਼ ਡਿਨੋਟਡ ਬਾਈ X
and imports is denoted by M. ਹੁਣ ਅਸੀਂ ਕੰਪੋਨੈਂਟਸ ਦੀ ਗੱਲ ਕਰਦੇ ਹਾਂ। ਸੋ ਕੰਪੋਨੈਂਟਸ ਆਫ ਐਕਸਪੈਂਡੀਚਰ ਮੈਥਡ ਸਾਡੇ ਕੋਲ ਕੀ ਬਣੇ, PFCE plus GFCE plus investment plus X minus M is equals to GDPMP। को मैम दो तो क्लीयर हो गए, इन्वेस्टमेंट भी क्लीयर हो गया, X माइनस M तुसी रेस्ट ऑफ द वर्ल्ड लिया वो भी क्लीयर हो गया, बट PFCE GFC की हैगा। PFC ਦਾ मतलब ਹੁੰਦਾ ਪ੍ਰਾਈਵੇਟ ਫਾਈਨਲ ਕੰਜ਼ੰਪਸ਼ਨ ਐਕਸਪੈਂਡੀਚਰ, ਜਿਹੜਾ ਹਾਊਸ ਹੋਲਡ ਸੈਕਟਰ ਨੇ, ਅਸੀਂ ਉੱਪਰ ਕਿਹਾ ਸੀ ਨਾ ਹਾਊਸ ਹੋਲਡ ਸੈਕਟਰ ਨੇ ਕੀਤਾ, ਉਹ ਹਾਊਸ ਹੋਲਡ ਐਕਸਪੈਂਡੀਚਰ ਨਹੀਂ ਲਿਖਿਆ ਹੁੰਦਾ, ਉਹਦੀ ਐਂਟਰੀ ਇਹਨਾਂ ਨੇ ਯੂਜ਼ ਕਰਨੀ ਹੈ ਪ੍ਰਾਈਵੇਟ ਫਾਈਨਲ ਕੰਜ਼ੰਪਸ਼ਨ ਐਕਸਪੈਂਡੀਚਰ। ਹਾਊਸ ਹੋਲਡ ਸੈਕਟਰ ਗਵਰਨਮੈਂਟ ਦੇ ਅੰਡਰ, ਗਵਰਨਮੈਂਟ ਦੇ ਨਾਲ ਨਹੀਂ ਨਾ ਕੰਮ ਕਰ ਰਿਹਾ, ਉਹ ਪ੍ਰਾਈਵੇਟਲੀ ਕੰਮ ਕਰਦਾ ਹੈ, ਫਰਮਸ ਪ੍ਰਾਈਵੇਟਲੀ ਕੰਮ ਕਰਦੀਆਂ। ਸੋ ਪ੍ਰਾਈਵੇਟ ਫਾਈਨਲ ਕੰਜ਼ੰਪਸ਼ਨ ਐਕਸਪੈਂਡੀਚਰ ਦੀ ਅਸੀਂ ਗੱਲ ਕੀਤੀ ਹੈਗੀ PFCE ਦੀ, ਮਤਲਬ it refers to the expenditure incurred on purchase of goods and services by household and non-profit institutions for current use। मतलब जो यूज़ चलता पिया हैगा ਉਹਦੇ ਵਿੱਚ ਜਿਹੜਾ यूज़ ਕੀਤਾ ਹੈਗਾ ਕੰਜ਼ੰਪਸ਼ਨ ਐਕਸਪੈਂਡੀਚਰ ਕੀਤਾ ਹੈ ਕੰਜ਼ਿਊਮਰਸ ਨੇ, ਉਹਨੂੰ ਅਸੀਂ ਕੀ ਲੈਂਦੇ ਆ PFCE। ਫਿਰ ਤੋਂ ਧਿਆਨ ਨਾਲ ਸੁਣੋ, PFC ਦਾ ਮਤਲਬ ਹੈ ਪ੍ਰਾਈਵੇਟ ਫਾਈਨਲ ਕੰਜ਼ੰਪਸ਼ਨ ਐਕਸਪੈਂਡੀਚਰ, ਜੋ ਹਾਊਸ ਹੋਲਡ ਸੈਕਟਰ ਨੇ ਗੁੱਡਸ ਐਂਡ ਸਰਵਿਸਿਜ਼ ਦੇ ਉੱਪਰ ਕੀਤਾ ਜਾਂ ਨਾਨ ਪ੍ਰੋਫਿਟ ਇੰਸਟੀਟਿਊਸ਼ਨਸ ਨੇ ਯੂਜ਼ ਕੀਤਾ ਚੀਜ਼ਾਂ, ਉਹਨਾਂ ਨੂੰ ਅਸੀਂ ਕੀ ਕਹਿ ਦਿੰਦੇ, ਸਾਡਾ ਕੰਜ਼ੰਪਸ਼ਨ ਐਕਸਪੈਂਡੀਚਰ ਕਹਿੰਦੇ ਆ। ਨੈਕਸਟ ਆ ਜੋ GFCE ਕੀ ਹੋ ਗਿਆ, ਗਵਰਨਮੈਂਟ ਫਾਈਨਲ ਕੰਜ਼ੰਪਸ਼ਨ ਐਕਸਪੈਂਡੀਚਰ, ਜਿਹੜਾ ਗਵਰਨਮੈਂਟ ਨੇ ਫਾਈਨਲ ਕੰਜ਼ੰਪਸ਼ਨ ਐਕਸਪੈਂਡੀਚਰ ਕੀਤਾ ਉਹਨੂੰ ਅਸੀਂ ਕੀ ਕਹਿੰਦੇ GFCE। ਹੁਣ ਇਹਦੇ ਵਿੱਚ ਕੀ ਆ ਜਾਂਦਾ ਹੈ, इट रेफर्स टू द एक्सपेंडिचर इनकर्ड बाय, मैं गवर्नमेंट नहीं लिखा इत्थे, मैं जनरल गवर्नमेंट लिखा, ਇਹਦਾ मैं कंसैप्ट मतलब दसनी है की मतलब ਹੁੰਦਾ है। GFCE refers to expenditure incurred by general government on providing sources like defence, police, law and order, ਇਹ ਸਭ ਕੁਛ ਆ ਜਾਂਦਾ ਹੈ। को मैम ਤੁਸੀਂ ਕਹਿ ਰਹੇ ਸੀ जनरल गवर्नमेंट, देखो दो यूज़ ਹੁੰਦੇ वर्ड्स, वन इज़ द गवर्नमेंट एंड अदर इज़ द जनरल गवर्नमेंट। ਜਨਰਲ ਗਵਰਨਮੈਂਟ ਉਹ ਗਵਰਨਮੈਂਟ ਹੈ ਜਿਹੜੀ ਲੋਕਾਂ ਦੇ ਵੈਲਫੇਅਰ ਵਾਸਤੇ ਕੰਮ ਕਰ ਰਹੀ ਹੈ, ਅਰਨ ਕਰਨ ਵਾਸਤੇ, ਕਮਰਸ਼ੀਅਲ ਪਰਪਸ ਵਾਸਤੇ ਕੰਮ ਨਹੀਂ ਕਰਦੀ। ਮਤਲਬ ਜਦੋਂ ਵੈਲਫੇਅਰ ਆਫ ਦਾ ਪੀਪਲ ਵਾਸਤੇ ਹੀ ਕੰਮ ਕਰਨਾ ਹੈ, ਠੀਕ ਹੈ, ਉਦੋਂ ਗਵਰਨਮੈਂਟ ਕੀ ਬਣ ਜਾਂਦੀ, ਜਨਰਲ ਗਵਰਨਮੈਂਟ ਦੀ ਅਸੀਂ ਗੱਲ ਕਰਦੇ ਪਏ ਹਾਂ। ਸੋ ਜਨਰਲ ਗਵਰਨਮੈਂਟ ਨੇ ਜਿੰਨਾ ਵੀ ਪ੍ਰੋਵਾਈਡਿੰਗ ਸਰਵਿਸਿਜ਼ ਕਰਨ ਵਾਸਤੇ ਜਿਹੜਾ ਡਿਫੈਂਸ ਪੁਲਿਸ ਵਗੈਰਾ ਦੇ ਉੱਪਰ ਜਿੰਨਾ ਵੀ ਖਰਚਾ ਕੀਤਾ ਉਹ ਕਿਹਦੇ ਵਿੱਚ ਆ ਗਿਆ, GFCE। ਅਸੀਂ ਕੀ ਕਿਹਾ ਸੀ, ਫਾਰਮੂਲਾ ਸੀ PFCE plus GFCE plus ਇਨਵੈਸਟਮੈਂਟ plus X minus M। PFC ਦਾ ਮਤਲਬ ਹਾਊਸ ਹੋਲਡ ਸੈਕਟਰ ਨੇ, ਡੈਟ ਇਜ਼ ਪ੍ਰਾਈਵੇਟ ਫਾਈਨਲ ਕੰਜ਼ੰਪਸ਼ਨ ਐਕਸਪੈਂਡੀਚਰ, ਇਹਨੂੰ ਹਾਊਸ ਹੋਲਡ ਕੰਜ਼ੰਪਸ਼ਨ ਐਕਸਪੈਂਡੀਚਰ ਵੀ ਅਸੀਂ ਕਹਿ ਸਕਦੇ। ਸੈਕਿੰਡ ਆ ਗਿਆ ਗਵਰਨਮੈਂਟ ਫਾਈਨਲ ਕੰਜ਼ੰਪਸ਼ਨ ਐਕਸਪੈਂਡੀਚਰ, ਉਸ ਤੋਂ ਬਾਅਦ ਆ ਗਿਆ X minus M। ਕੋ ਮੈਮ ਉੱਪਰ ਤੇ X minus M ਸੀ, ਐਕਸਪੋਰਟਸ ਮਾਈਨਸ ਇੰਪੋਰਟਸ, ਐਕਸਪੋਰਟਸ ਮਾਈਨਸ ਇੰਪੋਰਟਸ ਨੂੰ ਆਪਾਂ ਕੀ ਕਹਿੰਦੇ ਆ, ਨੈਟ ਐਕਸਪੋਰਟਸ ਵੀ ਕਹਿੰਦੇ। ਜਿਹੜਾ ਰੈਸਟ ਆਫ ਦਾ ਵਰਲਡ ਵਾਲੀ ਗੱਲ ਸੀ, ਜਿਹੜਾ ਫੋਰਥ ਸੈਕਟਰ ਨੇ ਖਰਚਾ ਕੀਤਾ, ਉਹਨੂੰ ਅਸੀਂ ਕਹਿੰਦੇ ਨੈਟ ਐਕਸਪੋਰਟਸ। ਨੈਟ ਐਕਸਪੋਰਟਸ ਦਾ ਮਤਲਬ ਕੀ ਹੁੰਦਾ ਹੈ, ਇਟ ਰੈਫਰਸ ਟੂ ਡਿਫਰੈਂਸ ਬਿਟਵੀਨ ਐਕਸਪੋਰਟਸ ਐਂਡ ਇੰਪੋਰਟਸ ਆਫ ਕੰਟਰੀ। ਕੋ ਮੈਮ ਨਹੀਂ ਪਤਾ ਚੱਲਿਆ, ਦੇਖੋ ਰੈਸਟ ਆਫ ਦਾ ਵਰਲਡ ਨੂੰ ਮੈਂ ਲਿਖਿਆ ਸੀ X minus M, ਇਨਫਲੋ ਮਾਈਨਸ ਆਊਟਫਲੋ। X minus M मतलब ਕੀ ਹੋ ਗਿਆ, ਇਟ ਰੈਫਰਸ ਟੂ ਡਿਫਰੈਂਸ ਬਿਟਵੀਨ ਐਕਸਪੋਰਟਸ ਐਂਡ ਇੰਪੋਰਟਸ ਆਫ ਏ ਕੰਟਰੀ। ਹੁਣ ਇਹਦੇ ਵਿੱਚ ਇੱਕ ਥੋੜਾ ਸਬ ਪੁਆਇੰਟ ਅਸੀਂ ਡਿਸਕਸ ਕਰ ਲੈਂਦੇ ਹਾਂ, ਇਹ 1 ਮਾਰਕਸ ਕੁਐਸਚਨ ਆਉਂਦਾ ਹੈ। ਐਕਸਪੋਰਟਸ ਰਸੀਟਸ ਆਰ ਨਾਟ ਨੈਟ ਫੈਕਟਰ ਇਨਕਮ ਫਰੋਮ ਅਬਰੋਡ। ਪਹਿਲੀ ਗੱਲ, ਐਕਸਪੋਰਟਸ ਕਿੱਥੇ ਬਣਦੇ ਨੇ, ਸਾਡੇ ਦੇਸ਼ ਦੇ ਵਿੱਚ ਬਣਦੇ। ਇਹਦਾ ਮਤਲਬ ਐਕਸਪੋਰਟਸ ਕਿਹਦਾ ਕਨਸੈਪਟ ਹੋਇਆ, ਡੋਮੈਸਟਿਕ ਦਾ। ਫਿਰ ਤੋਂ ਧਿਆਨ ਨਾਲ ਸੁਣੋ, ਐਕਸਪੋਰਟਸ ਬਣਦੇ ਕਿੱਥੇ ਨੇ, ਦੇ ਮੈਨੂਫੈਕਚਰਡ ਇਨ ਆਰ ਓਨ ਡੋਮੈਸਟਿਕ ਟੈਰੀਟਰੀ। ਇਹਦਾ ਮਤਲਬ ਸਾਡੇ ਦੇਸ਼ ਦੇ ਵਿੱਚ ਸਮਾਨ ਬਣਿਆ, ਭਾਵੇਂ ਪੈਸਾ ਬਾਹਰੋਂ ਆਇਆ ਬਟ ਬਣਿਆ ਕਿੱਥੇ ਸਮਾਨ, ਸਾਡੇ ਦੇਸ਼ ਦੇ ਵਿੱਚ। ਐਕਸਪੋਰਟਸ ਆਰ ਪ੍ਰੋਡਿਊਸਡ ਇਨ ਡੋਮੈਸਟਿਕ ਟੈਰੀਟਰੀ, ਇਸ ਕਰਕੇ ਨੈਟ ਫੈਕਟਰ ਇਨਕਮ ਫਰੋਮ ਅਬਰੋਡ ਦੀ ਇਹ ਜਿਹੜੀ ਹੈਗੀ ਹੈ ਰਸੀਟ ਨਹੀਂ ਹੈ। ਕਿਉਂ ਰਸੀਟ ਨਹੀਂ ਹੈ, ਬਿਕੋਜ਼ ਐਕਸਪੋਰਟ ਮੈਨੂਫੈਕਚਰ ਕਿੱਥੇ ਹੋਏ, ਫੈਕਟਰਸ ਆਫ ਪ੍ਰੋਡਕਸ਼ਨ ਕਿੱਥੋਂ ਦੇ ਯੂਜ਼ ਕੀਤੇ, ਸਾਡੇ ਕੰਟਰੀ ਦੇ। ਸੋ 1 ਮਾਰਕਸ ਕੁਐਸਚਨ ਆਉਂਦਾ ਹੈ ਕਿ ਇਜ਼ ਐਕਸਪੋਰਟ ਰਸੀਟਸ ਆਰ ਕੰਪੋਨੈਂਟ ਆਫ ਨੈਟ ਫੈਕਟਰ ਇਨਕਮ ਫਰੋਮ ਅਬਰੋਡ, ਆਂਸਰ ਇਜ਼ ਨੋ, ਕਿਉਂਕਿ ਇਹ ਮੈਨੂਫੈਕਚਰ ਕਿੱਥੇ ਹੋਏ ਨੇ, ਸਾਡੇ ਦੇਸ਼ ਦੇ ਵਿੱਚ ਹੋਏ ਨੇ। ਇਸ ਕਰਕੇ ਬਾਹਰੋਂ ਇਨਕਮ ਨਹੀਂ ਆਈ, ਸਮਾਨ ਬਾਹਰ ਗਿਆ ਤੇ ਪੇਮੈਂਟ ਆਇਆ, ਬਟ ਡੈਡ ਪ੍ਰੋਡਕਟ ਜਿਹੜਾ ਹੈਗਾ ਡੈਟ ਇਜ਼ ਪ੍ਰੋਡਿਊਸਡ ਇਨ ਆਵਰ ਕੰਟਰੀ। ਹੁਣ ਅਸੀਂ ਗੱਲ ਕਰਦੇ ਹਾਂ ਸਭ ਤੋਂ ਇੰਪੋਰਟੈਂਟ ਟੌਪਿਕ, ਜਿਹੜਾ ਸਭ ਤੋਂ ਜਿੰਨੇ ਕਨਫਿਊਜ਼ਨ ਕ੍ਰੀਏਟ ਕਰਨੀ ਹੈ, ਡੈਟ ਐਂਟਰੀ ਇਜ਼ ਇਨਵੈਸਟਮੈਂਟ। ਇਨਵੈਸਟਮੈਂਟ ਨੂੰ ਮੈਂ ਕੀ ਕਿਹਾ ਸੀ, ਇਨਵੈਸਟਮੈਂਟ ਦਾ ਦੂਜਾ ਨਾਂ ਕੀ ਹੈ, ਗ੍ਰੋਸ ਡੋਮੈਸਟਿਕ ਕੈਪੀਟਲ ਫਾਰਮੇਸ਼ਨ, ਠੀਕ ਹੈ। ਬਿਕੋਜ਼ ਕੰਟਰੀ ਦੇ ਵਿੱਚ ਇਨਵੈਸਟਮੈਂਟ ਮੈਂ ਕੀ ਕਿਹਾ ਸੀ, ਇਨਵੈਸਟਮੈਂਟ ਰੈਫਰਸ ਟੂ ਇਨਕਰੀਜ਼ ਇਨ ਐਗਜ਼ਿਸਟਿੰਗ ਸਟਾਕ ਆਫ ਕੈਪੀਟਲ। ਇਸ ਕਰਕੇ ਇਨਵੈਸਟਮੈਂਟ ਦੇ ਵਿੱਚ ਕੈਪੀਟਲ ਬਣਿਆ ਤੁਹਾਡੀ ਕੰਟਰੀ ਦੇ ਵਿੱਚ, ਇਸ ਕਰਕੇ ਇਹਨੂੰ ਅਸੀਂ ਕਹਿੰਦੇ ਗ੍ਰੋਸ ਡੋਮੈਸਟਿਕ ਕੈਪੀਟਲ ਫਾਰਮੇਸ਼ਨ।
ਹੁਣ ਨੈਕਸਟ ਦੇਖੋ ਜਿਹੜੀ ਚੀਜ਼ ਗ੍ਰੋਸ 'ਚ ਹੁੰਦੀ, ਗ੍ਰੋਸ ਨੂੰ ਅਸੀਂ ਕੀ ਲਿਖਦੇ ਆ, ਨੈਟ ਪਲੱਸ ਡੈਪਰੀਸੀਏਸ਼ਨ। ਅਸੀਂ ਕਨਸੈਪਟ ਕੀਤੇ ਸੀ ਨਾ ਸਟਾਰਟਿੰਗ ਦੇ ਵਿੱਚ, ਗ੍ਰੋਸ ਦਾ ਫਾਰਮੂਲਾ ਕੀ ਹੁੰਦਾ, ਨੈਟ ਪਲੱਸ ਡੈਪਰੀਸੀਏਸ਼ਨ। ਇਫ ਸਮਟਾਈਮਸ ਉਹਨਾਂ ਨੇ ਕੀ ਦਿੱਤਾ ਹੁੰਦਾ ਹੈ, ਨੈਟ ਡੋਮੈਸਟਿਕ ਕੈਪੀਟਲ ਫਾਰਮੇਸ਼ਨ ਦਿੱਤੀ, ਬਟ ਮੈਨੂੰ ਪੂਰੀ ਇਨਵੈਸਟਮੈਂਟ ਚਾਹੀਦੀ ਹੈ। ਇਨ ਕੇਸ ਜੇ ਸਾਨੂੰ ਨੈਟ ਡੋਮੈਸਟਿਕ ਕੈਪੀਟਲ ਫਾਰਮੇਸ਼ਨ ਗਿਵਨ ਹੈ, ਅਸੀਂ ਗ੍ਰੋਸ ਕਿੰਜ ਬਣਾਵਾਂਗੇ, ਉਹਦੇ ਵਿੱਚ ਕੀ ਐਡ ਕਰਾਂਗੇ, ਡੈਪਰੀਸੀਏਸ਼ਨ। ਸੋ ਸਮਟਾਈਮਸ ਇਫ ਦੇ ਮੈਂਸ਼ਨ ਨੈਟ ਡੋਮੈਸਟਿਕ ਕੈਪੀਟਲ ਫਾਰਮੇਸ਼ਨ, ਅਸੀਂ ਉਹਦੇ ਵਿੱਚ ਐਡ ਕੀ ਕਰ ਦਾਂਗੇ, ਡੈਪਰੀਸੀਏਸ਼ਨ। ਤੇ ਸਾਡੇ ਕੋਲ ਕੰਪਲੀਟ ਕੀ ਬਣ ਕੇ ਆ ਜਾਏਗੀ, ਗ੍ਰੋਸ ਡੋਮੈਸਟਿਕ ਕੈਪੀਟਲ ਫਾਰਮੇਸ਼ਨ। ਇਨਵੈਸਟਮੈਂਟ ਦਾ ਦੂਜਾ ਨਾਂ ਕੀ ਹੋ ਗਿਆ, gross domestic for capital formation, which can be written as net domestic capital formation plus depreciation। ਹੁਣ ਆ ਜਾਓ ਟਾਈਪਸ ਆਫ ਇਨਵੈਸਟਮੈਂਟ ਦੇ ਉੱਪਰ। ਇਨਵੈਸਟਮੈਂਟ ਦੀਆਂ ਟਾਈਪਸ ਕੀ ਹੈ, ਇਨਵੈਸਟਮੈਂਟ ਦੀ ਟਾਈਪ ਹੈ ਫਿਕਸਡ ਇਨਵੈਸਟਮੈਂਟ ਜੋ ਅਸੀਂ ਮਸ਼ੀਨਸ ਲੈ ਕੇ ਆਏ ਹਾਂ, ਜਾਂ ਇਨਵੈਂਟਰੀ ਇਨਵੈਸਟਮੈਂਟ ਜਿਹੜੀ ਅਸੀਂ ਰॉ ਮਟੀਰੀਅਲ ਦੇ ਉੱਪਰ ਖਰਚਾ ਕਰਦੇ ਹਾਂ, ਠੀਕ ਹੈ। ਸੋ ਇਨਵੈਂਟਰੀ ਇਨਵੈਸਟਮੈਂਟ ਦਾ ਦੂਜਾ ਨਾਂ ਕੀ ਹੁੰਦਾ ਹੈਗਾ, ਇਨਵੈਂਟਰੀ ਇਨਵੈਸਟਮੈਂਟ ਦਾ ਦੂਜਾ ਨਾਂ ਹੈਗਾ ਚੇਂਜ ਇਨ ਸਟਾਕ। ਤੇ ਚੇਂਜ ਇਨ ਸਟਾਕ ਦਾ ਫਾਰਮੂਲਾ ਕੀ ਹੁੰਦਾ ਹੈ, ਕਲੋਜ਼ਿੰਗ ਸਟਾਕ ਮਾਈਨਸ ਓਪਨਿੰਗ ਸਟਾਕ। ਮਤਲਬ ਈਅਰ ਦੇ ਐਂਡ ਆਫ ਦਾ ਈਅਰ ਦੇ ਉੱਪਰ ਤੁਸੀਂ ਕਿੰਨੀ ਇਨਵੈਸਟਮੈਂਟ ਕੀਤੀ ਸੀ ਰॉ ਮਟੀਰੀਅਲ, ਚੋਂ ਮਾਈਨਸ ਅਸੀਂ ਕਰ ਦਿੱਤੀ ਸਟਾਰਟਿੰਗ ਦੇ ਵਿੱਚ ਕੀਤੀ ਸੀ। ਫਿਰ ਤੋਂ ਧਿਆਨ ਰੱਖੋ, ਪਹਿਲੀ ਇਨਵੈਸਟਮੈਂਟ ਦੀ ਟਾਈਪ ਅਸੀਂ ਕੀਤੀ ਇਨਵੈਂਟਰੀ ਇਨਵੈਸਟਮੈਂਟ, ਜਿਹਦਾ ਦੂਜਾ ਨਾਂ ਕੀ ਹੈ, ਚੇਂਜ ਇਨ ਸਟਾਕ। ਔਰ ਚੇਂਜ ਇਨ ਸਟਾਕ ਦਾ ਫਾਰਮੂਲਾ ਕੀ ਹੁੰਦਾ ਹੈ, ਕਲੋਜ਼ਿੰਗ ਸਟਾਕ ਮਾਈਨਸ ਓਪਨਿੰਗ ਸਟਾਕ। ਮੈਂ ਸਾਰੀਆਂ ਐਂਟਰੀਜ਼ ਦਿੱਤੀਆਂ ਹੋਣਗੀਆਂ, ਨਹੀਂ, ਇਨਵੈਂਟਰੀ ਇਨਵੈਸਟਮੈਂਟ ਲਿਖਿਆ ਹੋਏਗਾ, ਜਾਂ ਚੇਂਜ ਇਨ ਸਟਾਕ ਦਿੱਤਾ ਹੋਏਗਾ, ਜਾਂ ਕਲੋਜ਼ਿੰਗ ਤੇ ਓਪਨਿੰਗ ਦਿੱਤਾ ਹੈ। ਇਹਨਾਂ ਤਿੰਨਾਂ ਦੇ ਵਿੱਚੋਂ ਵਨ ਥਿੰਗ ਵਿਲ ਬੀ ਗਿਵਨ। ਇਫ ਇਨਵੈਂਟਰੀ ਇਨਵੈਸਟਮੈਂਟ ਇਜ਼ ਗਿਵਨ, ਇਹਦਾ ਮਤਲਬ ਚੇਂਜ ਇਨ ਸਟਾਕ ਤੇ ਕਲੋਜ਼ਿੰਗ ਤੇ ਓਪਨਿੰਗ ਨਹੀਂ ਦਿੱਤਾ। ਮੋਸਟ ਕਾਮਨਲੀ ਉਹਨਾਂ ਨੇ ਚੇਂਜ ਇਨ ਸਟਾਕ ਜਾਂ ਕਲੋਜ਼ਿੰਗ ਤੇ ਓਪਨਿੰਗ ਸਟਾਕ ਦੀ ਵੈਲਿਊ ਸਾਨੂੰ ਗਿਵਨ ਹੁੰਦੀ ਹੈ। ਜੇ ਕਲੋਜ਼ਿੰਗ ਚੋਂ ਸਟਾਕ ਚੋਂ ਅਸੀਂ ਓਪਨਿੰਗ ਸਟਾਕ ਮਾਈਨਸ ਕਰ ਦਾਂਗੇ, ਸਾਡੇ ਕੋਲ ਵੈਲਿਊ ਕਿਹਦੀ ਆ ਜਾਏਗੀ, ਚੇਂਜ ਇਨ ਸਟਾਕ ਦੀ। ਹੁਣ ਅਸੀਂ ਗੱਲ ਕਰਦੇ ਹਾਂ ਫਿਕਸਡ ਇਨਵੈਸਟਮੈਂਟ ਦੀ। ਹੁਣ ਧਿਆਨ ਨਾਲ ਦੇਖੋ ਜ਼ਰਾ, ਇਨਵੈਸਟਮੈਂਟ ਦਾ ਨਾਮ ਪੂਰਾ ਕੀ ਹੈ, ਗ੍ਰੋਸ ਡੋਮੈਸਟਿਕ ਕੈਪੀਟਲ ਫਾਰਮੇਸ਼ਨ। ਤੇ ਫਿਕਸਡ ਇਨਵੈਸਟਮੈਂਟ ਦਾ ਨਾਮ ਕੀ ਹੋ ਜਾਏਗਾ, ਗ੍ਰੋਸ ਡੋਮੈਸਟਿਕ ਫਿਕਸਡ ਕੈਪੀਟਲ ਫਾਰਮੇਸ਼ਨ। ਅਸੀਂ ਇਨਵੈਸਟਮੈਂਟ ਨੂੰ ਕਿਹਾ ਗ੍ਰੋਸ ਡੋਮੈਸਟਿਕ ਕੈਪੀਟਲ ਫਾਰਮੇਸ਼ਨ, ਤੇ ਫਿਕਸਡ ਇਨਵੈਸਟਮੈਂਟ ਦਾ ਕੀ ਨਾਮ ਹੋ ਗਿਆ, ਗ੍ਰੋਸ ਡੋਮੈਸਟਿਕ ਫਿਕਸਡ ਕੈਪੀਟਲ ਫਾਰਮੇਸ਼ਨ। ਫਿਰ ਆ ਗਈ ਗ੍ਰੋਸ ਚ ਚੀਜ਼, ਜਿਹੜੀ ਚੀਜ਼ ਗ੍ਰੋਸ ਚ ਆਉਂਦੀ ਉਹਨੂੰ ਅਸੀਂ ਕੀ ਲਿਖਦੇ ਹਾਂ, ਨੈਟ ਪਲੱਸ ਡੈਪਰੀਸੀਏਸ਼ਨ। ਇਹਦਾ ਮਤਲਬ ਗ੍ਰੋਸ ਇਨਵੈਸਟਮੈਂਟ ਦਾ ਨਾਮ ਕੀ ਹੋ ਜਾਏਗਾ, ਗ੍ਰੋਸ ਡੋਮੈਸਟਿਕ ਕੈਪੀਟਲ ਫਾਰਮੇਸ਼ਨ ਦਾ ਨਾਮ ਹੋਏਗਾ ਨੈਟ ਡੋਮੈਸਟਿਕ ਫਿਕਸਡ ਕੈਪੀਟਲ ਫਾਰਮੇਸ਼ਨ ਪਲੱਸ ਡੈਪਰੀਸੀਏਸ਼ਨ। ਫਿਰ ਤੋਂ ਦੇਖੋ, ਫਿਕਸਡ ਇਨਵੈਸਟਮੈਂਟ ਦਾ ਦੂਜਾ ਨਾਂ ਕੀ ਹੈ, ਗ੍ਰੋਸ ਡੋਮੈਸਟਿਕ ਫਿਕਸਡ ਕੈਪੀਟਲ ਫਾਰਮੇਸ਼ਨ। ਤੇ ਗ੍ਰੋਸ ਨੂੰ ਅਸੀਂ ਕੀ ਲਿਖਦੇ ਹਾਂ, ਨੈਟ ਪਲੱਸ ਡੈਪਰੀਸੀਏਸ਼ਨ। ਫਾਰਮੂਲਾ ਕੀ ਹੋ ਗਿਆ, ਨੈਟ ਡੋਮੈਸਟਿਕ ਫਿਕਸਡ ਕੈਪੀਟਲ ਫਾਰਮੇਸ਼ਨ ਪਲੱਸ ਡੈਪਰੀਸੀਏਸ਼ਨ, ਠੀਕ ਹੈ। ਹੁਣ ਆ ਜਾਓ ਫਿਕਸਡ ਇਨਵੈਸਟਮੈਂਟ ਦੇ ਕੰਪੋਨੈਂਟਸ ਦੀ ਅਸੀਂ ਗੱਲ ਕਰਦੇ, ਇਹਦੇ ਵਿੱਚ ਕੀ ਕੀ ਇਨਕਲੂਡ ਹੁੰਦਾ। ਫਿਕਸਡ ਇਨਵੈਸਟਮੈਂਟ 'ਚ ਇਨਕਲੂਡ ਹੁੰਦੀ ਹੈ ਬਿਜ਼ਨਸ ਫਿਕਸਡ ਇਨਵੈਸਟਮੈਂਟ, ਜਿਹੜੇ ਬਿਜ਼ਨਸਮੈਨ ਜਿਹੜੀ ਇਨਵੈਸਟਮੈਂਟ ਕਰਦੇ ਨੇ ਕਿਹਦੇ ਉੱਪਰ, ਮਸ਼ੀਨਸ ਦੇ ਉੱਪਰ। ਸੈਕਿੰਡ ਆ ਗਏ ਹਾਊਸ ਹੋਲਡ ਸੈਕਟਰ ਦੀ, ਅਸੀਂ ਪਿੱਛੇ ਗੱਲ ਕੀਤੀ ਸੀ ਉਹਨਾਂ ਦੀ ਕੰਜ਼ੰਪਸ਼ਨ ਗੁੱਡਸ ਦੀ। ਬਟ ਰੈਜ਼ੀਡੈਂਸ਼ੀਅਲ ਕੰਸਟਰਕਸ਼ਨ ਇਨਵੈਸਟਮੈਂਟ ਬਾਏ ਹਾਊਸ ਹੋਲਡ ਸੈਕਟਰ ਦੀ ਸਭ ਤੋਂ ਵੱਡੀ ਜਿਹੜੀ ਫਿਕਸਡ ਇਨਵੈਸਟਮੈਂਟ ਜਿਹੜੀ ਲਾਈਫ 'ਚ ਹੁੰਦੀ, ਉਹ ਹੁੰਦੀ ਹੈ ਘਰ ਬਣਾਉਣਾ। ਸੋ ਰੈਜ਼ੀਡੈਂਸ਼ੀਅਲ ਕੰਸਟਰਕਸ਼ਨ ਇਨਵੈਸਟਮੈਂਟ ਬਾਏ ਹਾਊਸ ਹੋਲਡ ਲਈ। ਇਨ ਦਾ ਸੇਮ ਮੈਨਰ ਗਵਰਨਮੈਂਟ ਵੀ ਮਸ਼ੀਨਸ ਲੈ ਕੇ ਆਏਗੀ, ਉਹਨੂੰ ਅਸੀਂ ਕੀ ਕਵਾਂਗੇ, ਪਬਲਿਕ ਫਿਕਸਡ ਇਨਵੈਸਟਮੈਂਟ। ਕੋ ਮੈਮ ਇਹ ਵੀ ਤਿੰਨ ਐਂਟਰੀਜ਼ ਤੇ ਇਹ ਵੀ ਦਿੱਤਾ ਹੋਏਗਾ, ਨਹੀਂ, ਸਮਟਾਈਮਸ ਦੇ ਡੋਂਟ ਮੈਂਸ਼ਨ ਨੈਟ ਡੋਮੈਸਟਿਕ ਫਿਕਸਡ ਕੈਪੀਟਲ ਫਾਰਮੇਸ਼ਨ ਔਰ ਡੈਪਰੀਸੀਏਸ਼ਨ। ਉਹ ਕੀ ਮੈਂਸ਼ਨ ਕਰਦੇ ਨੇ, ਉਹ ਮੈਂਸ਼ਨ ਕਰ ਦਿੰਦੇ ਨੇ ਉਹਦੇ ਕੰਪੋਨੈਂਟਸ, ਮਤਲਬ ਬਿਜ਼ਨਸ ਫਿਕਸਡ ਇਨਵੈਸਟਮੈਂਟ ਪਲੱਸ ਰੈਜ਼ੀਡੈਂਸ਼ੀਅਲ ਕੰਸਟਰਕਸ਼ਨ ਇਨਵੈਸਟਮੈਂਟ ਬਾਏ ਹਾਊਸ ਹੋਲਡ ਐਂਡ ਪਬਲਿਕ ਫਿਕਸਡ ਇਨਵੈਸਟਮੈਂਟ। ਇਹਨਾਂ ਤਿੰਨਾਂ ਨੂੰ ਅਸੀਂ ਐਡ ਕਰਾਂਗੇ, ਸਾਡੇ ਕੋਲ ਵੈਲਿਊ ਕਿਹਦੀ ਬਣ ਜਾਏਗੀ, ਫਿਕਸਡ ਇਨਵੈਸਟਮੈਂਟ ਦੀ। ਫਿਰ ਤੋਂ ਦੇਖ ਲਓ ਫਿਕਸਡ ਇਨਵੈਸਟਮੈਂਟ ਦਾ ਦੂਜਾ ਨਾਂ ਕੀ ਹੈ, ਗ੍ਰੋਸ ਡੋਮੈਸਟਿਕ ਫਿਕਸਡ ਕੈਪੀਟਲ ਫਾਰਮੇਸ਼ਨ, which can be written as net domestic fixed capital formation plus depreciation. In case it is not given, its components will be given. That will be fixed investment equals to business fixed investment plus residential construction investment plus public fixed investment. So at last साढ़े को एक बार फिर तो formula की बन गया PFCE, that is private final consumption expenditure, GFCE government final consumption expenditure प्लस इन्वेस्टमेंट प्लस नैट एक्सपोर्ट्स मतलब एक्सपोर्ट्स माइनस इंपोर्ट्स, इन्होंने सारे के सारे कंपोनेंट्स ऐड करांगे तो की बनेगा GDP MP. सो दीज आर द कंपोनेंट्स ऑफ एक्सपेंडिचर मेथड PFCE प्लस GFCE प्लस इन्वेस्टमेंट प्लस नेट एक्सपोर्ट्स इज इक्वल्स टू GDP. सब तो एक्सपैंड होके आएगी इन्वेस्टमेंट टू टाइप्स थी, फिक्स्ड एंड इन्वेंट्री इन्वेस्टमेंट.
So PFCE plus GFCE plus investment plus net exports is equals to GDP MP. Thank you.